ਤੁਹਾਡੇ ਚਾਚਾ ਸਤਵੰਤ ਸਿੰਘ ਤੇ ਸਰਜੀਤ ਸਿੰਘ ਦੇ ਪਿਤਾ ਬੇਅੰਤ ਸਿੰਘ ਦੋਨਾਂ ਦਾ ਨਾਮ ਇਕੱਠੇ ਲਿਆ ਜਾਂਦਾ, ਤਾਂ ਕਿਵੇਂ ਦੇਖਦੇ ਆ ਫਰੀਦਕੋਟ ਦੀ ਸਥਿਤੀ ਨੂੰ? ਵੇਖੋ, ਫਰੀਦਕੋਟ ਦੀ ਧਰਤੀ ਤੇ ਜਦੋਂ ਆਪਾਂ ਪਹਿਲੇ ਦਿਨ ਆਏ ਸੀ ਉਦੋਂ ਸੰਗਤ ਦਾ ਰੁਝਾਨ ਹੋਰ ਸੀ, ਜਦੋਂ ਦਿਨ ਪ੍ਰਤੀ ਦਿਨ ਜਦੋਂ ਮੂਵਮੈਂਟ ਚੱਲੀ ਤੇ ਇਸ ਵੇਲੇ ਪੂਰੇ ਫਰੀਦਕੋਟ ਦੇ ਵਿੱਚ ਜਿਹੜੀ ਚੋਣ ਮੁਹਿੰਮ ਹੈ ਪੂਰੀ ਪੀਕ ਤੇ ਆ, ਤੇ ਮੈਂ ਇਹ ਸਮਝਦਾ ਵੀ ਜਿਹੜੇ ਫਰੀਦਕੋਟ ਦੇ ਵਾਸੀ ਆ ਉਹ ਇਸ ਵਾਰੀ ਪੂਰੇ ਪੰਜਾਬ ਦੇ ਵਿੱਚ ਸਿਆਸਤ ਦੀ ਨਵੀਂ ਦਿਸ਼ਾ ਲਿਆਉਣਗੇ। ਜਿਵੇਂ ਤੁਸੀਂ ਕਰ ਰਿਹਾ ਪੰਥਕ ਸੀਟਾਂ ਦੇ ਜਿਹੜੇ ਚਿਹਰੇ, ਖਡੂਰ ਸਾਹਿਬ ਦੀ ਸੀਟ ਫਰੀਦਕੋਟ ਸਾਹਿਬ ਦੀ, ਮੈਂ ਇੱਥੇ ਗੱਲ ਦੱਸਣੀ ਚਾਹੁੰਦਾ ਵੀ ਇਸ ਵਾਰ ਪੰਥਕ ਰੁਝਾਨ ਆਉਣਗੇ ਅਤੇ 2027 ਦੀ ਜਿਹੜੀ ਚੋਣ ਆ ਉਹਦੀ ਜਿਹੜੀ ਰੂਪ ਰੇਖਾ ਇਹ ਸੀਟ ਤੈਅ ਕਰੇਗੀ ਜੀ। ਅੱਛਾ, ਐਸੀ ਕੀ ਸਥਿਤੀ ਪੈਦਾ ਹੋਈ ਕਿ ਪੰਥਕ ਏਜੰਡਿਆਂ ਨੂੰ ਲੈ ਕੇ ਤਾਂ ਕਿਤੇ ਨਾ ਕਿਤੇ ਸਥਿਤੀ ਬਦਲ ਗਈ ਸੀ, ਇਸ ਵਾਰ ਐਸਾ ਕੀ ਹੋਇਆ ਕਿ ਇੱਕ ਵਾਰ ਫਿਰ ਤੋਂ ਰਾਜਨੀਤਿਕ ਹਾਲਾਤ ਜਿਹੜੇ ਉਹ ਬਦਲੇ? ਜੋ ਕਿ ਇਸ ਵਾਰ ਬਦਲਣ ਦਾ ਮੇਨ ਕਾਰਨ ਇਹ ਬਣਿਆ, ਜਿਹੜੀ ਖਡੂਰ ਸਾਹਿਬ ਦੀ ਸੀਟ, ਲੋਕਾਂ ਦੇ ਮਨਾਂ 'ਚ ਇਹ ਗੱਲ ਆ ਗਈ ਵੀ ਸਾਡੇ ਪੰਥਕ ਜਿਹੜੇ ਮਸਲੇ ਨੇ ਉਹ ਗਾਇਬ ਹੋ ਰਹੇ ਨੇ। ਪੰਥਕ ਸੋਚ ਵਾਲੇ ਪਰਿਵਾਰ, ਸੁੱਖਾ ਜਿੰਦਾ, ਸਤਵੰਤ ਬੇਅੰਤ, ਭਾਈ ਕੇਹਰ ਸਿੰਘ, ਭਾਈ ਅਮਰੀਕ ਸਿੰਘ ਦਾ ਪਰਿਵਾਰ, ਯੁਗਰਾਜ ਸਿੰਘ ਤੂਫਾਨ ਵਰਗੀਆਂ ਜਿਹੜੇ ਪਰਿਵਾਰਾਂ ਦੀਆਂ ਸ਼ਹਾਦਤਾਂ ਨੇ, ਇਸ ਵਾਰ ਪੰਥ ਨੇ ਇਹ ਸਮਝਿਆ ਵੀ ਆਪਾਂ ਨੇ ਉਹਨਾਂ ਨੂੰ ਮੌਕਾ ਦੇਣਾ ਚਾਹੀਦਾ, ਸ਼ਹਾਦਤਾਂ ਇਹਨਾਂ ਦੀਆਂ ਨੇ। ਨਹੀਂ, ਪਰ ਅਕਾਲੀ ਦਲ ਤਾਂ ਲਗਾਤਾਰ ਇਹਨਾਂ ਮੁੱਦਿਆਂ 'ਤੇ ਗੱਲ ਕਰਦਾ ਆ ਰਿਹਾ ਸੀ, ਪਰ ਐਤਕੀ ਸਥਿਤੀ ਕਿਉਂ ਬਦਲੀ, ਖਾਸ ਕਰਕੇ ਇਹਨਾਂ ਤਿੰਨਾਂ ਸੀਟਾਂ 'ਤੇ? ਕਾਰਨ ਇਹ ਹੈ ਵੀ ਕਿਤੇ ਨਾ ਕਿਤੇ ਉਹਨਾਂ ਦੀ ਵੀ ਕੋਈ ਕਮੀ ਹੋਊਗੀ, ਤਾਂ ਹੀ ਜਿਹੜੇ ਲੋਕ ਉਹਨਾਂ ਤੋਂ ਹਟ ਕੇ ਇਹਨਾਂ ਨੂੰ ਪਿਆਰ ਕਰ ਰਹੇ ਨੇ। ਅੱਛਾ, ਕੀ ਰਹਿਣ ਵਾਲਾ ਤੁਹਾਨੂੰ ਲੱਗਦਾ ਕਿ ਜੇ ਫਰੀਦਕੋਟ ਦੇ ਵਿੱਚ ਸਥਿਤੀ ਵੇਖੀਏ ਤਾਂ ਫਰੀਦਕੋਟ ਦੇ ਵਿੱਚ ਕਿੰਨਾ ਕੁ ਮਜ਼ਬੂਤ ਤੁਸੀਂ ਦੇਖਦੇ ਹੋ, ਖਡੂਰ ਸਾਹਿਬ ਦੇ ਵਿੱਚ ਕਿਸ ਤਰ੍ਹਾਂ ਦੇ ਹਾਲਾਤ ਦੇਖਦੇ ਹੋ, ਅਤੇ ਜੇ ਦੇਖਦੇ ਹੋ ਤਾਂ ਮੁਕਾਬਲਾ ਕਿੱਥੇ ਕੁ ਦੇਖਦੇ ਹੋ? ਪਹਿਲੀ ਗੱਲ ਤਾਂ ਮੁਕਾਬਲਾ ਦੋਨਾਂ ਸੀਟਾਂ 'ਤੇ ਹੈ ਹੀ ਨਹੀਂ, ਦੋਨੋਂ ਸੀਟਾਂ ਬੜੇ ਵੱਡੇ ਪੱਧਰ 'ਤੇ ਜਿੱਤਾਂਗੇ, ਹੁਣ ਮਸਲਾ ਲੀਡ ਦਾ ਹੈ, ਜਿੱਤ ਇਹਨਾਂ ਦੀ ਯਕੀਨੀ ਹੈ ਜੀ। ਅੱਛਾ, ਸਿਮਰਜੀਤ ਸਿੰਘ ਮਾਨ ਸੰਗਰੂਰ ਦੇ ਵਿੱਚ ਪਿਛਲੀ ਵਾਰ ਜਿੱਤ ਵੀ ਗਏ ਔਰ ਇਸ ਵਾਰ ਵੀ ਚੋਣ ਲੜ ਰਹੇ ਨੇ, ਪਰ ਸਿਮਰਜੀਤ ਸਿੰਘ ਮਾਨ ਖਡੂਰ ਸਾਹਿਬ ਦੇ ਵਿੱਚ ਤਾਂ ਨਾਲ ਨਜ਼ਰ ਆਉਂਦੇ ਨੇ ਪਰ ਫਰੀਦਕੋਟ ਦੇ ਵਿੱਚ ਉਹ ਵੱਖਰੇ ਨਜ਼ਰ ਆਉਂਦੇ ਨੇ। ਪਹਿਲੀ ਗੱਲ ਤਾਂ ਸਿਮਰਜੀਤ ਸਿੰਘ ਮਾਨ ਸਿੱਖ ਪੰਥ ਦੇ ਲੀਡਰ ਸੀ, ਲੀਡਰ ਨੇ, ਉਹਨਾਂ ਨੇ ਵੱਡੇ ਵੱਡੇ ਮਸਲੇ, ਖਾਲਿਸਤਾਨ ਦੇ ਮਸਲੇ 'ਤੇ ਵੀ ਉਹ ਗੱਲ ਕਰਦੇ ਨੇ, ਪਰ ਇਸ ਵਾਰ ਸਮਝ ਨਹੀਂ ਲੱਗੀ ਉਹਨਾਂ ਨੇ ਕਿਉਂ ਇਵੇਂ ਕੀਤਾ। ਪਰ ਭਾਈ ਸਿਮਰਜੀਤ ਸਿੰਘ ਮਾਨ ਨੂੰ ਭਾਈ ਬੇਅੰਤ ਸਿੰਘ ਦੀ ਨਿਸ਼ਕਾਮ ਨਿਝੱਕ ਹੋ ਕੇ ਉਹਨਾਂ ਦੀ ਹੈਲਪ ਕਰਨੀ ਚਾਹੀਦੀ, ਜਦੋਂ ਵੱਡੇ ਹੋ ਜਾਓ ਅਤੇ ਛੋਟੀਆਂ ਗੱਲਾਂ ਨੂੰ ਇਗਨੋਰ ਕਰਨਾ ਚਾਹੀਦਾ, ਕਿਉਂਕਿ ਸਿਮਰਜੀਤ ਸਿੰਘ ਮਾਨ ਨੂੰ ਸਤਿਕਾਰਯੋਗ ਨੇ ਉਹਨਾਂ ਨੂੰ ਇਹਦੀ ਹੈਲਪ ਕਰਨੀ ਚਾਹੀਦੀ। ਅੱਛਾ, ਕੀ ਲੱਗਦਾ ਜੇ ਤੁਸੀਂ ਕਹਿੰਦੇ ਹੋ ਕਿ ਅੰਮ੍ਰਿਤਪਾਲ ਹੋਰਾਂ ਨੂੰ ਜਾਂ ਸਰਜੀਤ ਸਿੰਘ ਹੋਰਾਂ ਨੂੰ ਲੋਕ ਵੋਟ ਕਰਨ ਤਾਂ ਕਿਉਂ ਕਰਨ? ਕਿਉਂਕਿ ਕਿਤੇ ਨਾ ਕਿਤੇ ਇਹ ਵੀ ਸਵਾਲ ਉੱਠ ਖੜਦੇ ਆ ਕਿ ਕਿਤੇ ਉਹੀ ਆਪਸੀ ਭਾਈਚਾਰਾ ਜਾਂ ਜਿਸ ਤਰ੍ਹਾਂ ਦਾ ਤਣਾਅ ਕਿਤੇ ਨਾ ਕਿਤੇ, ਹਿੰਦੂ ਵੋਟਰ ਕੀ ਲੱਗਦਾ, ਹਿੰਦੂ ਵੋਟਰ ਤੁਹਾਡੇ ਵੱਲ ਆਏਗਾ? ਕਿਤੇ ਹਿੰਦੂ ਵੋਟਰ ਆਪਣੇ ਆਪ ਨੂੰ ਅਨਸੇਫ ਤਾਂ ਨਹੀਂ ਮਹਿਸੂਸ ਕਰੇਗਾ? ਬਿਲਕੁਲ ਨਹੀਂ ਜੀ, ਸਾਡੇ ਜਿਹੜੇ ਹਿੰਦੂ ਭਰਾ, ਈਸਾਈ, ਸਿੱਖ, ਮੁਸਲਿਮ, ਮੁਸਲਮਾਨ ਸਾਰੇ ਸਾਡੇ ਨਾਲ ਨੇ, ਕਿਉਂਕਿ ਭਾਈ ਸਤਵੰਤ ਸਿੰਘ, ਭਾਈ ਬੇਅੰਤ ਸਿੰਘ ਜਿਹੜੇ ਜਦੋਂ ਭਰਤੀ ਹੋਏ ਸੀ ਇਹ ਕ੍ਰਿਮੀਨਲ ਪਰਸਨ 'ਤੇ ਨਹੀਂ, ਇਹਨਾਂ ਨੇ ਅਣਖ ਅਤੇ ਗੈਰਤ ਲਈ ਲੜਾਈ ਲੜੀ ਆ। ਜੇ ਨਾ ਸਾਡਾ ਹਰਿਮੰਦਰ ਢਾਉਂਦੇ ਤਾਂ ਨਾ ਇਹ ਸ਼ਹਾਦਤਾਂ ਦਿੰਦੇ, ਸ਼ੁਰੂਆਤ ਇਹਨਾਂ ਨੇ ਕੀਤੀ ਹੈ ਨਾ, ਅਤੇ ਜੇ ਮਾਹੌਲ ਤਾਂ ਇੰਨਾ ਖਰਾਬ ਕੀਤਾ, ਸਾਡੇ ਬੰਦਿਆਂ ਨੇ ਤਾਂ ਕੀਤਾ ਹੀ ਨਹੀਂ, ਸਾਡੇ ਬੰਦਿਆਂ ਨੇ ਤਾਂ ਦੇਸ਼ ਦੇ ਸਿਪਾਹੀ ਸੀ, ਇਹਨਾਂ ਦੀਆਂ ਡਿਊਟੀਆਂ 'ਚ ਤਾਇਨਾਤ ਸੀ, ਅਤੇ ਜੇ ਇਹਨਾਂ ਨੇ ਕਾਰਾ ਕੀਤਾ, ਸ਼ੁਰੂਆਤ ਇਹਨਾਂ ਨੇ ਕੀਤੀ ਹੈ, ਅੰਤ ਸਾਡੇ ਸਿੰਘਾਂ ਨੇ ਕੀਤਾ। ਉਸ ਤੋਂ ਬਾਅਦ ਜੇ ਸਾਡੇ ਸਿੰਘਾਂ ਨੇ ਕਾਰਜ ਕੀਤੇ, ਕਿੰਨੇ ਕੁ ਆਪਾਂ ਪੰਜਾਬ ਦੇ ਵਿੱਚ ਜਿਹੜਾ ਕਿਸੇ ਦਾ ਨੁਕਸਾਨ ਕੀਤਾ, ਸਾਡੇ ਕਈ ਹਿੰਦੂ ਪਰਿਵਾਰ ਐਸੇ ਨੇ ਜਿਹੜੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਉਦੋਂ ਵੀ ਖੜ੍ਹੇ ਅਤੇ ਅੱਜ ਵੀ ਖੜ੍ਹੇ ਨੇ।
ਜਦੋਂ ਇੰਦਰਾ ਮਰਦੀ ਸਾਡਾ ਜਿਹੜਾ ਆੜ੍ਹਤੀ ਆ ਉਹ ਬਕਾਇਦਾ ਹਿੰਦੂ ਸੀ, ਸ਼ਾਹ ਸੀ, ਬੱਬੂ ਸ਼ਾਹ, ਉਹਦੇ ਹੁਣ ਕਾਰੋਬਾਰ ਨੇ ਗੁਜਰਾਤ ਵਾਲੀਆਂ ਸਟੇਟਾਂ 'ਚ, ਤਾਂ ਉਦੋਂ ਵੀ ਸਾਡੇ ਸੀ ਅਤੇ ਅੱਜ ਵੀ ਸਾਡੇ।